ਹੈਲੋ ਫਰੈਂਡਸ, ਵੈਲਕਮ ਟੂ ਮਾਈ ਚੈਨਲ JP ਮੈਡੀਕਲ। ਤੁਹਾਡਾ ਸਭ ਦਾ ਆਪਣੇ YouTube ਚੈਨਲ JP ਮੈਡੀਕਲ ਵਿੱਚ ਸਵਾਗਤ ਹੈ। ਅੱਜ ਆਪਾਂ ਗੱਲ ਕਰਾਂਗੇ ਖਾਂਸੀ ਅਤੇ ਜ਼ੁਕਾਮ ਦੇ ਆਯੁਰਵੈਦਿਕ ਤਰੀਕੇ ਬਾਰੇ। ਤੁਸੀਂ ਕਿਹੜੀ ਆਯੁਰਵੈਦਿਕ ਦਵਾਈ ਨਾਲ ਆਪਣਾ ਖਾਂਸੀ ਜ਼ੁਕਾਮ ਠੀਕ ਕਰ ਸਕਦੇ ਹੋ ਅਤੇ ਉਸਨੂੰ ਦਵਾਈ ਨੂੰ ਕਿਵੇਂ ਵਰਤਣਾ ਹੈ। ਇਹ ਜੋ ਆਯੁਰਵੈਦਿਕ ਦਵਾਈ ਹੈ, ਇਸ ਦਾ ਕੋਈ ਵੀ ਸਾਈਡ ਇਫੈਕਟ ਨਹੀਂ ਹੁੰਦਾ। ਜਿਵੇਂ ਕਿ ਅੰਗਰੇਜ਼ੀ ਦਵਾਈਆਂ ਭਾਵ ਐਲੋਪੈਥੀ ਦਵਾਈ ਦਾ ਸਾਈਡ ਇਫੈਕਟ ਤੁਹਾਨੂੰ ਕੁਛ ਨਾ ਕੁਛ ਦੇਖਣ ਨੂੰ ਮਿਲ ਜਾਂਦਾ ਹੈ। ਸੋ ਹੁਣ ਆਪਾਂ ਵੀਡੀਓ ਸਟਾਰਟ ਕਰਨ ਜਾ ਰਹੇ ਹਾਂ। ਕਿਰਪਾ ਕਰਕੇ ਇਸ ਵੀਡੀਓ ਨੂੰ ਧਿਆਨ ਨਾਲ ਦੇਖਣਾ ਅਤੇ ਸੁਣਨਾ। ਦੋਸਤੋ, ਹੁਣ ਆਪਾਂ ਗੱਲ ਕਰਨ ਜਾ ਰਹੇ ਹਾਂ ਸੋਮਕਲਪ ਮਧੂ ਬਾਰੇ। ਇਹ ਜੋ ਸੋਮਕਲਪ ਮਧੂ ਹੈ, ਇਹ ਕੁਮਾਰ ਆਯੁਰਵੈਦਿਕ ਕੰਪਨੀ ਨੇ ਬਣਾਈ ਹੈ ਅਤੇ ਇਹ ਤੁਹਾਨੂੰ 60 ml ਦੀ ਪੈਕਿੰਗ 'ਚ 50 ਰੁਪਈਆਂ ਦੀ ਤਕਰੀਬਨ ਮਿਲ ਜਾਵੇਗੀ ਕਿਸੇ ਵੀ ਆਯੁਰਵੈਦਿਕ ਸਟੋਰ ਤੋਂ। ਸੋ ਹੁਣ ਆਪਾਂ ਇਸ ਬਾਰੇ ਤੁਹਾਨੂੰ ਥੋੜ੍ਹੀ ਮੋਟੀ ਜਾਣਕਾਰੀ ਦੇ ਰਹੇ ਹਾਂ। ਇਸ ਵਿੱਚ 14 ਪ੍ਰਕਾਰ ਦੀਆਂ ਔਸ਼ਧੀਆਂ ਪਾਈਆਂ ਜਾਂਦੀਆਂ ਹਨ, ਜੋ ਕਿ ਵਿਸਾਖਾ ਤੁਹਾਨੂੰ ਸਕਰੀਨ 'ਤੇ ਦਿਸ ਰਿਹਾ ਹੋਊਗਾ। ਵਿਸਾਖਾ, ਅਦਰਕ, ਸੋਮਲਤਾ, ਲਸੂੜੀਆ, ਕੰਟਕਾਰੀ, ਕਾਇਫਲ, ਹਰੀਤਕੀ, ਮਲੇਠੀ, ਭਰੰਗੀ, ਕਾਕਰ, ਸ਼ੁੱਧ ਨਵਾਸਾਰ, ਪੁਦੀਨਾ, ਮਧੂ ਔਰ ਸਿਰਪਵੇਸ਼। ਜੋ ਵੀ ਇਸ ਵਿੱਚ ਔਸ਼ਧੀਆਂ ਪਾਈਆਂ ਗਈਆਂ ਹਨ, ਉਹ ਤੁਹਾਡੀ ਖਾਂਸੀ ਅਤੇ ਜ਼ੁਕਾਮ ਬਾਰੇ ਬਹੁਤ ਹੀ ਫਾਇਦੇਮੰਦ ਸਾਬਤ ਹੋ ਸਕਦੀਆਂ ਹਨ। ਸੋ ਹੁਣ ਇਸ ਬਾਰੇ ਆਪਾਂ ਤੁਹਾਨੂੰ ਕਿਸ ਤਰ੍ਹਾਂ ਇਹ ਲੈਣੀ ਹੈ, ਇਹ ਤੁਹਾਨੂੰ ਵੀਡੀਓ ਦੇ ਐਂਡ ਤੱਕ ਆਪਾਂ ਸਾਰੀ ਜਾਣਕਾਰੀ ਤੁਹਾਨੂੰ ਦੇਵਾਂਗੇ। ਇਸ ਤੋਂ ਪਹਿਲਾਂ ਆਪਾਂ ਗੱਲ ਕਰਨ ਜਾ ਰਹੇ ਹਾਂ ਦੂਜੀ, ਜੋ ਕਿ ਤੁਸੀਂ ਦੂਜੀ ਮੈਡੀਸਨ ਲੈਣੀ ਹੈ, ਉਸਦਾ ਨਾਮ ਹੈ ਸੀਤੋਪਲਾਦੀ ਚੂਰਨ। ਇਹ ਜੋ ਸੀਤੋਪਲਾਦੀ ਚੂਰਨ ਹੈ, ਇਹ ਵੀ ਤੁਸੀਂ ਖਾਂਸੀ ਵਿੱਚ ਅਤੇ ਜ਼ੁਕਾਮ ਹੋਵੇ ਉਸ ਵਿੱਚ ਵਰਤ ਸਕਦੇ ਹੋ। ਸੀਤੋਪਲਾਦੀ ਇਹ ਵੀ ਤੁਹਾਨੂੰ ਹੋਣ ਵਾਲੀ ਜੋ ਵਾਇਰਲ ਇਨਫੈਕਸ਼ਨ ਹੁੰਦੀ ਹੈ, ਖਾਂਸੀ ਜ਼ੁਕਾਮ ਹੋ ਜਾਂਦਾ ਹੈ, ਉਸ ਤੋਂ ਰਾਹਤ ਦੇਣ ਵਿੱਚ ਫਾਇਦੇਮੰਦ ਸਾਬਤ ਹੋ ਸਕਦਾ ਹੈ। ਹੁਣ ਆਪਾਂ ਗੱਲ ਕਰਨ ਜਾ ਰਹੇ ਹਾਂ ਇਹਨਾਂ ਦੋਨਾਂ ਸੋਮਕਲਪ ਮਧੂ ਅਤੇ ਡਾਬਰ ਦੇ ਬਣੇ ਸੀਤੋਪਲਾਦੀ ਚੂਰਨ ਬਾਰੇ, ਵੀ ਇਹ ਤੁਸੀਂ ਕਿਸ ਤਰ੍ਹਾਂ ਯੂਜ਼ ਕਰ ਸਕਦੇ ਹੋ। ਜੋ ਕਿ ਸੋਮਕਲਪ ਮਧੂ ਹੈ, ਇਹ ਜੋ ਸੋਮਕਲਪ ਮਧੂ ਹੈ ਉਹ ਇੱਕ ਪਲਾਸਟਿਕ ਦੀ ਬੋਟਲ ਵਿੱਚ ਮੌਜੂਦ ਹੁੰਦਾ ਹੈ। ਇਸ ਨੂੰ ਜਦੋਂ ਵੀ ਆਪਾਂ ਯੂਜ਼ ਕਰਨਾ ਹੈ, ਇਹ ਜੋ ਬੋਟਲ ਹੈ, ਇਸ ਨੂੰ ਚੰਗੀ ਤਰ੍ਹਾਂ ਹਿਲਾ ਲੈਣਾ ਚਾਹੀਦਾ ਹੈ, ਤਾਂ ਕਿ ਇਸ ਵਿੱਚ ਜਿਹੜੀਆਂ 14 ਪ੍ਰਕਾਰ ਦੀਆਂ ਔਸ਼ਧੀਆਂ ਮੌਜੂਦ ਹੁੰਦੀਆਂ ਹਨ, ਉਹ ਆਪਸ ਵਿੱਚ ਚੰਗੀ ਤਰ੍ਹਾਂ ਘੁਲ ਸਕਣ। ਸੋ ਉਸ ਦਾ ਤੁਹਾਨੂੰ ਚੰਗੀ ਤਰ੍ਹਾਂ ਪੂਰਾ ਦਾ ਪੂਰਾ ਫਾਇਦਾ ਮਿਲ ਸਕੇ। ਅਤੇ ਹੁਣ ਆਪਾਂ ਇਸ ਨੂੰ ਯੂਜ਼ ਕਰਨ ਦਾ ਤਰੀਕੇ ਬਾਰੇ ਤੁਹਾਨੂੰ ਜਾਣਕਾਰੀ ਦੇ ਰਹੇ ਹਾਂ। ਜੋ ਕਿ ਇਹ ਸੋਮਕਲਪ ਮਧੂ ਹੈ, ਇਸ ਨੂੰ ਚੰਗੀ ਤਰ੍ਹਾਂ ਹਿਲਾਉਣ ਤੋਂ ਬਾਅਦ ਤੁਸੀਂ ਇਸ ਦੇ 2 ਢੱਕਣ ਇੱਕ ਕਿਸੇ ਵੀ ਛੋਟੇ ਭਾਂਡੇ ਵਿੱਚ ਪਾ ਸਕਦੇ ਹੋ ਅਤੇ ਉਸ ਤੋਂ ਬਾਅਦ 1 ਚਮਚਾ ਸੀਤੋਪਲਾਦੀ ਚੂਰਨ ਦਾ ਉਸ ਵਿੱਚ ਮਿਕਸ ਕਰ ਦਿਓ। ਇਹ ਦੋਨੇ ਚੀਜ਼ਾਂ 2 ਚਮਚ ਸ਼ਹਿਦ ਦੇ ਮਿਲਾ ਕੇ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਤੁਸੀਂ ਲੈ ਸਕਦੇ ਹੋ। ਸੋ ਇਹ ਤਿੰਨੇ ਚੀਜ਼ਾਂ ਦਾ ਮਿਸ਼ਰਣ ਤੁਸੀਂ ਇੱਕ ਦਿਨ ਵਿੱਚ 2 ਤੋਂ 3 ਵਾਰ ਭਾਵ ਸਵੇਰੇ, ਸ਼ਾਮ ਅਤੇ ਦੁਪਹਿਰ 3 ਟਾਈਮ ਲੈ ਸਕਦੇ ਹੋ ਅਤੇ ਇਸ ਨਾਲ ਤੁਹਾਨੂੰ ਖਾਂਸੀ ਜ਼ੁਕਾਮ ਤੋਂ ਬਹੁਤ ਜਲਦੀ ਹੀ ਰਾਹਤ ਮਿਲ ਜਾਵੇਗੀ। ਸੋ ਸਾਡੀ ਵੀਡੀਓ ਦੇਖਣ ਵਾਲੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਅਤੇ ਅਸੀਂ ਆਸ਼ਾ ਕਰਦੇ ਹਾਂ ਸਾਡੇ ਵੱਲੋਂ ਦਿੱਤੀ ਹੋਈ ਜਾਣਕਾਰੀ ਤੁਹਾਡੇ ਲਈ ਜ਼ਰੂਰ ਫਾਇਦੇਮੰਦ ਸਾਬਤ ਹੋ ਸਕਦੀ ਹੈ। ਸੋ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਧੰਨਵਾਦ।